नमस्कार, सत श्री अकाल। मैं एस्ट्रोलॉजर मनीषा कौशिक थोड़ा सारे का ज्योतिष के सब तो खास से पॉपुलर शो थोड़े सितारे PTC के उत्ते तहे दिलों स्वागत करती हूँ। अपने मेंटोर, अपने गाइड, अपने फादर एस्ट्रोलॉजर डॉक्टर प्रेम कुमार शर्मा जी की गाइडेंस नाल मैं डिस्कस करूँगी दिन का पंचांग ते राशि पर। सब तो पहला अज का पंचांग। अज 20 अगस्त 2023 के दिन है रविवार यानी संडे। शुक्ल पक्ष चतुर्थी तिथि रहेगी सारा दिन। अज गंडमूल नहीं है, अज पंचक भी नहीं है। गल करिए राहु काल दी ते शाम दे 5:17 तो लैके शाम दे 6:56 तक का समा जिहड़ा है वह राहु काल का है। एक होर इनऑस्पिशियस टाइम जिहड़ा कि मैं रोज़ दसदी हाँ जिहनूं कि यमगंधम काल कहिंदे ने, जिहदे विच वी कोई जरूरी काम करना होवे, कोई इंपोर्टेंट डिसीजन लेना होवे, जे अवॉइड कर दिता जाए तो बेहतर होंगे। आ समा रहेगा दोपहर के 12:33 तो लैके दोपहर के 2:01 तक। हूँ जो जरूरी काम करना है तो दिन का शुभ समा भी पता होना चाहिए, वो ही दस रही हाँ, जरूर नोट करना है। अज सब तो शुभ समा जिहड़ा है वह रहेगा दोपहर के 2:07 तो लैके दोपहर के 3:44 तक। हूँ गल करांगे राशिफल। एरीज यानी मेष राशि वालों वास्ते सितारे कहते हैं कि स्टूडेंट्स नू अज छुट्टी नू छुट्टी दे तरीके नाल नहीं लेना चाहिए। अपने रूटीन नू जिहड़ा है वह बिल्कुल नहीं तोड़ना, अपने टाइम टेबल के अकॉर्डिंगली चलना है, पढ़ाई च अपना डिसिप्लिन बनाना है ताकि फोकस ना होवे। डिस्ट्रैक्शन किसी भी प्रकार के डिस्ट्रैक्शन तो अज दूर रहना चाहिए। अज घर जरूर या कितनों कितों कोई गैट टूगैदर का इनविटेशन आ सकता है या तुहाडे घर जिहड़े है अनअनाउंस रिश्तेदार आ सकते हैं, पर स्टूडेंट्स नूं अपना फोकस जिहड़ा है फिर भी बना के रखना चाहिए। अज तुसीं अपने लाइफ पार्टनर नाल भी क्वालिटी टाइम स्पेंड कर पाओगे। घर की खरीदारी नूं लैके या घर च कोई चेंजिस तुसीं करना चाहते हो उहदे बारे भी अज प्लानिंग की जा सकती है। अज लक्की नंबर तुहाडा रहेगा 5, लक्की कलर रहेगा पर्पल। तो तुसीं उपाय की करना है, बच्चों नूं स्टेशनरी का समान देना तुहाडे वास्ते रहेगा सब तो शुभ। टॉरस यानी वृषभ राशि वालों वास्ते सितारे कहते हैं कि अज का दिन तुहानूं मन की शांति मिलेगी, तुसीं काफ़ी बेहतर महसूस करोगे। जिहड़ा कि काफ़ी समय तो लग रहा है ना भी मैं किसी चीज़ पिछे कितनी चहल पहल जिंदगी लगी जा रही है तो मैनूं वो सुकून क्यों नहीं मिल रहा, वो सुकून जिहड़ा है अज तुहानूं तो उन सुकून का एहसास हो सकता है। कुछ लोग जिहड़े विदेश जाना चाहते सी उन्हां दा दिन जिहड़ा है वह तैयारियां च या जिहड़ा है वह कोई चीज़ नूं कई चीज़ां नूं पिछे मैनेज करन च अज बिजी रह सकता है। स्टूडेंट्स नूं अपनी परफॉर्मेंस नूं लैके हुण होर कॉन्फिडेंस महसूस होएगा। कोई मॉक टेस्ट वास्ते तुसीं अपीयर कर रहे हो तो तुहाडे हौसले बुलंद होणगे। अज लक्की नंबर तुहाडा रहेगा 8, लक्की कलर रहेगा लाइट ब्लू। तो तुसीं उपाय की करना है, गणेश जी नूं जे अज 11 हरी इलायचियां अर्पण कीतियां जाण तो दिन होर भी वधिया बन सकदा है। जेमिनाई यानी मिथुन राशि वाले वास्ते सितारे कहते हैं कि जिहड़े लोग अज हॉलीडे ते ने या कोई आउटिंग ते ने ते तुहाडे वास्ते तां दिन मेमोरेबल रहेगा ही रहेगा। तो जिन्होंने हाल तक कुछ नहीं प्लान किया ना, शाम के वल एटलीस्ट तुहानूं कुछ ना कुछ जरूर प्लान करना चाहिए ताकि फैमिली की टूगैदरनैस या बॉन्डिंग जी है बनी रहे। कितने जाना मुमकिन ना हो तो घट्टो घट कुछ टाइम कढ़ के अपनी फैमिली नाल कोई एक्टिविटी कोई गेम जरूर प्लान करनी चाहिए। अज जे प्रॉपर्टी खरीदन का विचार कर रहे थे तो तुहाडे वास्ते अज का दिन जरूर व्यस्त रह सकता है। नवे डीलर्स नाल तुहाडी मुलाकात हो सकती है, नवी प्रॉपर्टी की ऑप्शनस जिहड़ियां ने ओह तुहाडे सामने आ सकदियां ने। स्टूडेंट्स जिहड़े ने ओह उहनां दे डाउट्स अज क्लीयर करन वास्ते दिन चंगा नज़र आ रहे। कोई ग्रुप स्टडी होवे, कोई कलीग जिहड़ा है तुहाडे नाल जिहड़े स्टूडेंट्स पढ़दे ने ओह तुहानूं वॉलंटरीली हैल्प करनगे तुहाडे डाउट्स नूं क्लीयर करन वास्ते। अज लक्की नंबर तुहाडा रहेगा 1, लक्की कलर रहेगा रैड। तुसीं उपाय की करना है, श्री चौपाई साहब का पाठ करना थोड़े वास्ते रहेगा सब तो शुभ। कैंसर यानी कर्क राशि वाले वास्ते सितारे कहते हैं कि पैसे नू लैके अज जिहड़ा है थोड़ा जा कंट्रोल तुहानू बनाना चाहिए। कितने ना कितने अगे चल के किवें इनवैसटमेंट करनी है या अपने पैसे नू किदां तुसीं मल्टीप्लाई करना है वह सारी चीज़ों वास्ते होमवर्क करन वास्ते दिन जिहड़ा है वह वधिया नज़र आ रहा। अज तुहाडी कम्यूनीकेशन स्किल्स काफ़ी कम आनगियां, स्पैशली जे बिजनेस रिलेटिड कोई चीज़ तुसीं अज नैगोशिएट करन जा रहे हो। तो अज जिहड़ा है जिहड़े लोग मकान बदलना चाह रहे सी, अपना घर च शिफ्ट कोई नवें घर शिफ्ट होना चाह रहे सी, कुछ दिक्कतों का सामना तुहानूं करना पै सकता है बट अल्टीमेटली कम जिहड़ा है वह पूरा जरूर हो सकता है। अज लक्की नंबर तुहाडा रहेगा 4, लक्की कलर रहेगा सिल्वर। तो तुसीं उपाय की करना है, 2 गोमती चक्र लेने ने, किसी भी पवित्र जल नाल धो के तुसीं सारा दिन अपने कोले रखने ने, पर्स च भी रख सकते हो पॉकेट च भी रख सकते हो। लियो यानी सिंह राशि वालों वास्ते सितारे कहते हैं कि अज सेहत वल थोड़ी थोड़ी अटेंशन तुहानूं दे देनी चाहिए।
ਇਸ ਜਿਹੜਾ ਹੈ ਮੈਡੀਕਲ ਕਾਉਂਸਲਿੰਗ ਵਾਸਤੇ ਜਾਂ ਮੈਡੀਕਲ ਗਾਈਡੈਂਸ ਵਾਸਤੇ ਜਾਣਾ ਮੁਮਕਿਨ ਨਾ ਹੋਵੇ ਤਾਂ ਘੱਟੋ ਘੱਟ ਘਰੇਲੂ ਨੁਸਖੇ ਜ਼ਰੂਰ ਟਰਾਈ ਕਰਨੇ ਚਾਹੀਦੇ, ਤੁਹਾਨੂੰ ਕਾਫੀ ਰਿਲੀਫ ਮਿਲੇਗਾ। ਕੋਈ ਕਰੀਬੀ ਅੱਜ ਤੁਹਾਨੂੰ ਮਿਲਣ ਆ ਸਕਦਾ ਜਾਂ ਤੁਸੀਂ ਕਿਸੇ ਨੂੰ ਮਿਲਣ ਵਾਸਤੇ ਜਿਹੜਾ ਹੈ ਉਹ ਅਪਰੋਚ ਕਰ ਸਕਦੇ ਹੋ। ਕੁਛ ਲੋਕ ਜਿਹੜੇ ਨੇ ਉਹ ਆਉਣ ਵਾਲੀ ਛੁੱਟੀਆਂ 'ਚ ਪਲਾਨ ਕਰ ਸਕਦੇ ਨੇ, ਘਰੇ ਕੋਈ ਰੈਨੋਵੇਸ਼ਨ ਦਾ ਕੰਮ, ਕੋਈ ਮੁਰੰਮਤ ਦਾ ਕੰਮ ਜਿਹੜਾ ਕਰਾਉਣਾ ਚਾਹ ਰਹੇ ਸੀ ਉਹਦੇ ਵਾਸਤੇ 20 ਦਿਨ ਅੱਜ ਚੰਗਾ ਨਜ਼ਰ ਆ ਰਿਹਾ। ਅੱਜ ਲੱਕੀ ਨੰਬਰ ਰਹੇਗਾ 9, ਲੱਕੀ ਕਲਰ ਰਹੇਗਾ ਸੈਫਰਨ ਯਾਨੀ ਕੇਸਰੀਆ। ਅਤੇ ਤੁਸੀਂ ਉਪਾਅ ਕੀ ਕਰਨਾ, 2 ਲਾਲ ਗੁਲਾਬ ਅਤੇ 2 ਲਾਲ ਅਨਾਰ ਅੱਜ ਪ੍ਰਭੂ ਦੇ ਚਰਨਾਂ 'ਚ ਚੜਾ ਦੇਣੇ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਪਣੀ ਡਾਇਟ 'ਚ ਜੇ ਛੋਟਾ ਜਿਹਾ ਬਦਲਾਵ ਕੀਤਾ ਜਾਵੇ ਅਤੇ ਨਾਲ ਰੈਗੂਲਰ ਯਾਨੀ ਡਿਸਿਪਲਿਨ ਤਰੀਕੇ ਨਾਲ ਜੇ ਵਾਕ ਸ਼ੁਰੂ ਕਰ ਦਿੱਤੀ ਜਾਵੇ ਤਾਂ ਤੁਹਾਡੀ ਸਿਹਤ 'ਚ ਕਈ ਗੁਣਾ ਵਧੀਆ ਜਿਹੜੇ ਨੇ ਰਿਜ਼ਲਟਸ ਆ ਸਕਦੇ ਨੇ। ਕੁਛ ਲੋਕ ਜਿਹੜੇ ਨੇ ਉਹ ਕੋਈ ਕਿਸੇ ਸਪੈਸ਼ਲ ਸ਼ਖਸ ਵਾਸਤੇ ਗਿਫਟ ਖਰੀਦਣ ਵਾਸਤੇ ਅੱਜ ਉਹਨਾਂ ਦਾ ਦਿਨ ਜਿਹੜਾ ਹੈ ਉਹ ਵਿਅਸਤ ਰਹਿ ਸਕਦਾ ਹੈ, ਪਰ ਹਾਂ ਔਨਲਾਈਨ ਟ੍ਰਾਂਜੈਕਸ਼ਨ ਕਰਦੇ ਵਕਤ ਅੱਜ ਜ਼ਰੂਰ ਸਾਵਧਾਨੀ ਦੇਣੀ ਹੈ, ਕਿਤੇ ਨਾ ਕਿਤੇ ਪੈਸੇ ਦੇ ਫਸਣ ਦੇ ਜਾਂ ਕੋਈ ਗਲਤੀ ਹੋਣ ਦੇ ਚਾਂਸਿਸ ਵੀ ਨਜ਼ਰ ਆ ਰਹੇ ਨੇ। ਅੱਜ ਜਿਹੜੇ ਲੋਕ ਪ੍ਰੋਪਰਟੀ ਖਰੀਦਣਾ ਚਾਹ ਰਹੇ ਨੇ ਉਹਨਾਂ ਵਾਸਤੇ ਵੀ ਕੋਈ ਚੰਗੀ ਅਪੋਰਚੁਨਿਟੀ ਸਾਹਮਣੇ ਆ ਸਕਦੀ ਹੈ, ਪਰ ਫਿਰ ਵੀ ਕਿਉਂਕਿ ਮੈਕਸੀਮਮ ਵੈਰੀਫਿਕੇਸ਼ਨ ਜਿਹੜੀਆਂ ਨੇ ਉਹ ਅੱਜ ਦੇ ਦਿਨ ਛੁੱਟੀ ਵਾਲੇ ਦਿਨ ਨਹੀਂ ਹੁੰਦੀਆਂ ਨੇ, ਇਸ ਕਰਕੇ ਕਿਸੇ ਵੀ ਚੀਜ਼ ਨੂੰ ਕੋਈ ਵੱਡਾ ਟੋਕਨ ਫੜਾਉਣ 'ਚ ਤੁਹਾਨੂੰ ਜਿਹੜਾ ਹੈ ਉਹ ਵੇਟ ਕਰਨੀ ਚਾਹੀਦੀ ਹੈ। ਵੈਰੀਫਿਕੇਸ਼ਨ ਤੋਂ ਬਾਅਦ, ਡਾਕੂਮੈਂਟਸ ਦੀ ਤਸੱਲੀ ਹੋਣ ਤੋਂ ਬਾਅਦ ਹੀ ਪ੍ਰੋਪਰਟੀ ਦੇ ਕੇਸ 'ਚ ਅੱਗੇ ਵਧਣਾ ਚਾਹੀਦਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 17, ਲੱਕੀ ਕਲਰ ਰਹੇਗਾ ਔਰੇਂਜ। ਅਤੇ ਤੁਸੀਂ ਉਪਾਅ ਕੀ ਕਰਨਾ, ਮੱਥੇ ਦੇ ਉੱਤੇ ਚੰਦਨ ਦਾ ਤਿਲਕ ਲਗਾ ਕੇ ਰੱਖਣਾ। ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅੱਜ ਦਿਨ ਕਿਤੋਂ ਨਾ ਕਿਤੋਂ ਤੁਹਾਨੂੰ ਫਾਈਨੈਂਸ਼ੀਅਲੀ ਸਾਊਂਡ ਕਰ ਦੇਗਾ, ਯਾਨੀ ਕਿ ਕੋਈ ਪੈਸਾ ਕਿਤੋਂ ਫਸਿਆ ਹੋਇਆ ਸੀ ਕਿਸੇ ਨੂੰ, ਗੁੱਡਵਿਲ ਗੁੱਡ ਫੇਥ ਤਾਂ ਤੁਸੀਂ ਪੈਸਾ ਉਧਾਰ ਦਿੱਤਾ ਸੀ, ਉਹ ਪੈਸੇ ਦੇ ਹੁਣ ਘਰ ਵਾਪਸ ਆਉਣ ਦੇ ਯੋਗ ਬਣਦੇ ਹੋਏ ਨਜ਼ਰ ਆ ਰਹੇ ਨੇ। ਘਰੇ ਓਵਰਆਲ ਵੀ ਕੋਈ ਕਿਸੇ ਦੀ ਅਚੀਵਮੈਂਟ ਦੇ ਕਾਰਨ ਸੈਲੀਬ੍ਰੇਸ਼ਨ ਵਾਲਾ ਮਾਹੌਲ ਰਹੇਗਾ। ਅੱਜ ਜਿਹੜਾ ਹੈ ਐਨਸੈਸਟਰਲ ਪ੍ਰੋਪਰਟੀ ਨੂੰ ਲੈ ਕੇ ਵੀ ਜਿਹੜਾ ਹੈ ਕੋਈ ਵੱਡਾ ਡਿਸੀਜਨ ਹੋ ਸਕਦਾ ਹੈ, ਕੋਈ ਆਊਟ ਆਫ ਕੋਰਟ ਸੈਟਲਮੈਂਟ ਜੇ ਤੁਸੀਂ ਚਾਹ ਰਹੇ ਸੀ ਉਹ ਵੀ ਹੋਣ ਦੇ ਚਾਂਸਿਸ ਜਿਹੜੇ ਨੇ ਉਹ ਮਜ਼ਬੂਤ ਨਜ਼ਰ ਆ ਰਹੇ ਨੇ। ਜਿਹੜੇ ਲੋਕ ਸਿੰਗਲ ਨੇ ਉਹਨਾਂ ਦੀ ਕਿਸੇ ਲਾਈਕ ਮਾਈਂਡਡ ਸ਼ਖਸ ਨਾਲ ਮੁਲਾਕਾਤ ਹੋ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 11, ਲੱਕੀ ਕਲਰ ਰਹੇਗਾ ਗ੍ਰੀਨ। ਅਤੇ ਤੁਸੀਂ ਉਪਾਅ ਕੀ ਕਰਨਾ, 4 ਗ੍ਰੀਨ ਪਲਾਂਟਸ ਲੈਣੇ ਨੇ ਕਿਸੇ ਵੀ ਧਰਮ ਸਥਲ 'ਤੇ, ਜੇ ਉਹ ਲਗਵਾ ਦਿੱਤੇ ਜਾਣ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ। ਸਕੋਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ ਟਰੈਵਲ ਦੇ ਰਸਤੇ ਹੁਣ ਖੁੱਲ੍ਹਦੇ ਹੋਏ ਨਜ਼ਰ ਆ ਰਹੇ ਨੇ। ਜਿਹੜੇ ਲੋਕ ਘਰ 'ਚ ਬਹੁਤ ਜ਼ਿਆਦਾ ਬੋਰ ਮਹਿਸੂਸ ਕਰ ਰਹੇ ਸੀ, ਕਹਿ ਰਹੇ ਸੀ ਵੀ ਅਸੀਂ ਕਿਤੇ ਨਾ ਕਿਤੇ ਜਾਣਾ, ਛੋਟਾ ਜਿਹਾ ਬ੍ਰੇਕ ਚਾਹੀਦਾ, ਤੁਹਾਡੇ ਵਾਸਤੇ ਤਾਂ ਦਿਨ ਇੰਟਰਸਟਿੰਗ ਨਜ਼ਰ ਆ ਹੀ ਰਿਹਾ, ਅਤੇ ਨਾਲ ਨਾਲ ਜਿਹੜੇ ਲੋਕ ਆਪਣੇ ਘਰੋਂ ਦੂਰ ਕਿਤੇ ਕੰਮ ਕਰ ਰਹੇ ਨੇ, ਅੱਜ ਤੁਸੀਂ ਆਪਣੇ ਉਹਨਾਂ ਨੂੰ ਮਿਲਣ ਵਾਸਤੇ ਵੀ ਪ੍ਰੋਗਰਾਮ ਬਣਾ ਸਕਦੇ ਹੋ। ਆਉਣ ਵਾਲੇ ਸਮੇਂ 'ਚ ਵੀ ਕੋਈ ਗੈਟ ਟੂਗੈਦਰ ਪਲਾਨ ਕੀਤੀ ਜਾ ਸਕਦੀ ਹੈ। ਬੱਚਿਆਂ ਨੂੰ ਪੜ੍ਹਾਈ ਨੂੰ ਲੈ ਕੇ ਆਪਣੇ ਆਪ ਨੂੰ ਥੋੜ੍ਹਾ ਹੋਰ ਪੁਸ਼ ਕਰਨ ਦੀ ਜ਼ਰੂਰਤ ਹੈ, ਆਪਣੇ ਜਿਹੜੇ ਸਟੱਡੀ ਆਵਰਸ ਨੇ ਉਹਨਾਂ ਨੂੰ ਵਧਾਉਣ ਦੀ ਜ਼ਰੂਰਤ ਹੈ, ਆਪਣੇ ਲਾਈਫ ਪਾਰਟਨਰ ਨਾਲ ਤੁਸੀਂ ਕੁਆਲਿਟੀ ਟਾਈਮ ਸਪੈਂਡ ਕਰਵਾਓਗੇ, ਘਰ ਨੂੰ ਲੈ ਕੇ ਕੋਈ ਇੰਪੋਰਟੈਂਟ ਡਿਸੀਜਨਸ ਵੀ ਅੱਜ ਲਿੱਤੇ ਜਾ ਸਕਦੇ ਨੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 2, ਲੱਕੀ ਕਲਰ ਰਹੇਗਾ ਵਾਈਟ। ਅਤੇ ਤੁਸੀਂ ਉਪਾਅ ਕੀ ਕਰਨਾ, ਸ਼੍ਰੀ ਦੁਰਗਾ ਚਾਲੀਸਾ ਦਾ ਪਾਠ ਕਰਨਾ ਤੁਹਾਡੇ ਵਾਸਤੇ ਰਹੇਗਾ ਸਭ ਤੋਂ ਸ਼ੁਭ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਜਿਹੜੇ ਲੋਕ ਵੇਟ ਲੋਸ ਦੀ ਟਰਾਈ ਕਰ ਰਹੇ ਸੀ, ਵਾਪਸ ਸ਼ੇਪ 'ਚ ਆਉਣ ਦੀ ਕੋਸ਼ਿਸ਼ ਕਰ ਰਹੇ ਸੀ, ਅਤੇ ਤੁਹਾਡੀ ਮਿਹਨਤ ਜਿਹੜੀ ਹੈ ਰੰਗ ਲਏਗੀ, ਤੁਹਾਡੇ ਆਸ ਪਾਸ ਵਾਲੇ ਲੋਕ ਜਿਹੜੇ ਹੈ ਹੁਣ ਤੁਹਾਨੂੰ ਕੰਪਲੀਮੈਂਟ ਕਰਨਗੇ, ਕਿਉਂਕਿ ਤੁਹਾਡੀ ਸਿਹਤ 'ਚ ਸਿਗਨੀਫਿਕੈਂਟ ਚੇਂਜਸ ਜਿਹੜੇ ਹੈ ਉਹ ਨਜ਼ਰ ਆਉਣੇ ਸ਼ੁਰੂ ਹੋਣਗੇ। ਕਿਸੇ ਨਾਲ ਆਊਟਿੰਗ ਅੱਜ ਪਲਾਨ ਕੀਤੀ ਜਾ ਸਕਦੀ ਹੈ, ਧਰਮ ਕਰਮ ਦੇ ਕੰਮਾਂ ਨਾਲ ਜੁੜਨ ਵਾਸਤੇ ਦਿਨ ਜਿਹੜਾ ਹੈ ਬਹੁਤ ਵਧੀਆ ਨਜ਼ਰ ਆ ਰਿਹਾ। ਕੋਈ ਪ੍ਰੋਪਰਟੀ ਤੁਹਾਡੀ ਜਿਹੜੀ ਹੈ ਕਿ ਸੇਲ ਨਹੀਂ ਹੋ ਰਹੀ ਸੀ, ਤੁਹਾਨੂੰ ਚੰਗੇ ਦਾਮ ਨਹੀਂ ਮਿਲ ਰਹੇ ਸੀ, ਥੋੜ੍ਹੀ ਜਿਹੀ ਜੇ ਉਹਦੀ ਮਾਰਕੀਟਿੰਗ ਦਾ ਤਰੀਕਾ ਜਿਹੜਾ ਬਦਲਿਆ ਜਾਵੇ ਤਾਂ ਤੁਹਾਨੂੰ ਉੱਥੋਂ ਵੀ ਅੱਜ ਚੰਗੇ ਔਫਰਸ ਮਿਲ ਸਕਦੇ ਨੇ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 6, ਲੱਕੀ ਕਲਰ ਰਹੇਗਾ ਪੀਚ। ਅਤੇ ਤੁਸੀਂ ਉਪਾਅ ਕੀ ਕਰਨਾ, ਕਿਸੇ ਵੀ ਨਵਵਿਵਾਹਿਤ ਲੇਡੀ ਨੂੰ ਜੇ ਸ਼ਿੰਗਾਰ ਦਾ ਸਮਾਨ ਦਿੱਤਾ ਜਾਵੇ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ। ਕੈਪਰੀਕੋਨ ਯਾਨੀ ਮਕਰ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਆਪਣੀ ਸੇਵਿੰਗਸ ਦੇ ਉੱਤੇ ਖਾਸ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਹਲੇ ਜਿਹੜਾ ਹੈ ਮਹੀਨੇ ਦੇ ਕਾਫੀ ਦਿਨ ਪਏ ਨੇ। ਅੱਜ ਤੁਹਾਨੂੰ ਜਿਹੜੇ ਸਪੈਸ਼ਲੀ ਬੱਚਿਆਂ ਨੂੰ ਕੋਈ ਚੀਜ਼ ਤੁਸੀਂ ਖਰੀਦਣੀ ਹੈਗੀ ਹੈ ਤਾਂ ਤੁਹਾਨੂੰ ਮਾਰਕੀਟ ਸਟੱਡੀ ਕਰਨ ਵਾਸਤੇ ਕਰਨ ਤੋਂ ਬਾਅਦ ਹੀ ਖਰੀਦਣੀ ਚਾਹੀਦੀ ਹੈ। ਖਾਸ ਕਰ ਕੋਈ ਗੈਜਟ ਨੂੰ ਖਰੀਦਣ ਵਾਸਤੇ ਬਹੁਤ ਡੈਸਪਰੇਟ ਤੁਸੀਂ ਮਹਿਸੂਸ ਕਰ ਰਹੇ ਹੋ, ਥੋੜ੍ਹਾ ਜਿਹਾ ਹਲੇ ਇੰਤਜ਼ਾਰ ਹੋਰ ਕਰਨਾ ਚਾਹੀਦਾ। ਸਟੂਡੈਂਟਸ ਨੂੰ ਐਕਸਟਰਾ ਐਫਰਟ ਕਰਨ ਦੀ ਜ਼ਰੂਰਤ ਹੋਏਗੀ, ਖਾਸ ਕਰ ਜਿਨ੍ਹਾਂ ਦੇ ਐਗਜ਼ਾਮਸ ਹੁਣ ਨੇੜੇ ਆ ਰਹੇ ਨੇ, ਕੋਈ ਕੰਪੀਟੀਟਿਵ ਐਗਜ਼ਾਮ ਵਾਸਤੇ ਤੁਸੀਂ ਤਿਆਰੀ ਕਰ ਰਹੇ ਹੋ, ਅਤੇ ਹਲੇ ਤੁਹਾਡੀ ਵਿੱਚ ਮਿਹਨਤ 'ਚ ਕੁਝ ਕਮੀ ਨਜ਼ਰ ਆ ਰਹੀ ਹੈ, ਜਿਹੜੀ ਕਿ ਤੁਹਾਨੂੰ ਹੋਰ ਥੋੜ੍ਹੀ ਜਿਹੀ ਐਫਰਟਸ ਪਾਉਣੇ ਚਾਹੀਦੇ ਹੈ।
ਜਿਹਨਾਂ ਲੋਕਾਂ ਦਾ ਰਿਸ਼ਤਾ ਜਿਹੜਾ ਹੈ ਪੱਕਾ ਹੋ ਗਿਆ, ਉਹਨਾਂ ਦੀ ਵਿਆਹ ਦੀ ਗੱਲ ਹੁਣ ਜਿਹੜੀ ਹੈ ਅੱਗੇ ਵੱਧ ਸਕਦੀ ਹੈ, ਕੋਈ ਡੇਟ ਜਿਹੜੀ ਹੈ ਉਹ ਫਾਈਨਲਾਈਜ਼ ਕੀਤੀ ਜਾ ਸਕਦੀ ਹੈ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 7, ਲੱਕੀ ਕਲਰ ਰਹੇਗਾ ਬਰਾਊਨ। ਅਤੇ ਤੁਸੀਂ ਉਪਾਏ ਕੀ ਕਰਨਾ, ਆਪਣੇ ਮੇਨ ਡੋਰ ਦੇ ਉੱਤੇ ਛੋਟਾ ਜਿਹਾ ਫਿਟਕੜੀ ਦਾ ਪੀਸ ਜੇ ਲਾਲ ਕੱਪੜੇ 'ਚ ਬੰਨ ਕੇ ਟੰਗ ਦਿੱਤਾ ਜਾਵੇ ਤਾਂ ਕਿਸੇ ਵੀ ਪ੍ਰਕਾਰ ਦੀ ਨੈਗੇਟਿਵਿਟੀ ਜੇ ਆ ਰਹੀ ਸੀ ਉਹ ਦੂਰ ਹੋ ਜਾਏਗੀ। ਐਕੁਏਰੀਅਸ ਯਾਨੀ ਕੁੰਭ ਰਾਸ਼ੀ ਵਾਲਿਆਂ ਵਾਸਤੇ ਸਿਤਾਰੇ ਕਹਿੰਦੇ ਨੇ ਕਿ ਅੱਜ ਯੋਗਾ ਹੋਵੇ, ਮੈਡੀਟੇਸ਼ਨ ਹੋਵੇ, ਪ੍ਰਾਣਾਯਾਮ ਹੋਵੇ, ਕੋਈ ਨਾ ਕੋਈ ਡੀਪ ਬਰੀਦਿੰਗ ਐਕਸਰਸਾਈਜ਼ ਹੋਣ, ਤੁਹਾਡੇ ਸਟ੍ਰੈਸ ਨੂੰ ਘੱਟ ਕਰਨ 'ਚ ਤੁਹਾਡੀ ਮਦਦ ਕਰਨਗੇ। ਓਵਰਆਲ ਘਰ 'ਚ ਘਰੇਲੂ ਮਾਹੌਲ ਜਿਹੜਾ ਹੈ ਉਹ ਸੁੱਖ ਸ਼ਾਂਤੀ ਭਰਿਆ ਰਹੇਗਾ। ਕੋਈ ਅਣਬਣ ਚੱਲ ਵੀ ਰਹੀ ਸੀ, ਕੋਈ ਮਿਸਅੰਡਰਸਟੈਂਡਿੰਗ ਚੱਲ ਵੀ ਰਹੀ ਸੀ ਅਤੇ ਹੁਣ ਦੂਰ ਹੋਏਗੀ। ਆਪਣੇ ਜਿਹੜੇ ਲੋਕ ਐਬਰੋਡ ਜਾ ਕੇ ਹੋਲੀਡੇਜ਼ ਪਲਾਨ ਆਪਣੇ ਬਣਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਪਲੈਨਿੰਗ ਵਾਸਤੇ ਜਾਂ ਬੁਕਿੰਗਸ ਵਾਸਤੇ ਦਿਨ ਜਿਹੜਾ ਹੈ ਉਹ ਕਾਫੀ ਮਜ਼ਬੂਤ ਨਜ਼ਰ ਆ ਰਿਹਾ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 3, ਲੱਕੀ ਕਲਰ ਰਹੇਗਾ ਯੈਲੋ। ਅਤੇ ਤੁਸੀਂ ਉਪਾਏ ਕੀ ਕਰਨਾ, ਮਾਂ ਲਕਸ਼ਮੀ ਨੂੰ ਜੇ ਅੱਜ ਕਮਲ ਗੱਟੇ ਦੀ ਮਾਲਾ ਅਰਪਣ ਕੀਤੀ ਜਾਵੇ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ। ਹੁਣ ਗੱਲ ਕਰਾਂਗੇ ਆਖਰੀ ਰਾਸ਼ੀ ਪਾਇਸਿਸ ਯਾਨੀ ਕਿ ਮੀਨ ਦੀ। ਖੁਸ਼ ਹੋਣ ਦੇ ਤਰੀਕੇ ਲੱਭਣ ਦੀ ਕੋਸ਼ਿਸ਼ ਕਰਨ ਤੋਂ ਬਜਾਏ ਖੁਸ਼ ਰਹਿਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਜਲਦੀ ਤੁਹਾਨੂੰ ਅੱਜ ਜਿਹੜਾ ਹੈ ਦਿਨ ਇੰਟਰਸਟਿੰਗ ਲੱਗੇਗਾ। ਕੋਈ ਟਰੈਵਲਿੰਗ ਜਿਹੜੀ ਹੈ ਤੁਹਾਡੇ ਵਾਸਤੇ ਫਾਇਦੇਮੰਦ ਰਹੇਗੀ। ਅਚਾਨਕ ਇਮਪ੍ਰੋਮਪਟੂ ਟ੍ਰਿਪਸ ਜਿਹਨੂੰ ਕਹਿੰਦੇ ਨੇ ਕਿ ਅਚਾਨਕ ਜਿਹੜਾ ਕੋਈ ਟਰੈਵਲ ਟ੍ਰਿਪ ਬਣ ਗਿਆ ਅਤੇ ਜੇ ਤੁਹਾਨੂੰ ਇਨਵੀਟੇਸ਼ਨ ਆਉਂਦਾ ਨਾ ਤਾਂ ਤੁਹਾਨੂੰ ਨਾ ਨਹੀਂ ਕਰਨੀ ਚਾਹੀਦੀ। ਇਹ ਜਿਹੜੀ ਮੋਨੋਟਨੀ 'ਚੋਂ ਬਾਹਰ ਨਿਕਲਣਾ ਜਾਂ ਤੁਸੀਂ ਅੰਦਰੋਂ ਜਿਹੜਾ ਚੰਗਾ ਨਹੀਂ ਮਹਿਸੂਸ ਕਰ ਰਹੇ ਸੀ ਨਾ, ਉਹ ਅਚਾਨਕ ਕਰਨਾ ਸ਼ੁਰੂ ਕਰ ਦੋਗੇ। ਅੱਜ ਜੇ ਕੋਈ ਵਾਹਨ ਤੁਸੀਂ ਖਰੀਦਣਾ ਚਾਹੁੰਦੇ ਹੋ, ਕੋਈ ਗੱਡੀ ਖਰੀਦਣਾ ਚਾਹ ਰਹੇ ਹੋ ਜਾਂ ਬੁੱਕ ਕਰਨਾ ਚਾਹ ਰਹੇ ਹੋ, ਉਹਦੇ ਵਾਸਤੇ 20 ਦਿਨ ਠੀਕ ਨਜ਼ਰ ਆ ਰਹੇ ਹੈ, ਤੁਸੀਂ ਅੱਗੇ ਵੱਧ ਕੇ ਕਰ ਸਕਦੇ ਹੋ। ਅੱਜ ਲੱਕੀ ਨੰਬਰ ਤੁਹਾਡਾ ਰਹੇਗਾ 22, ਲੱਕੀ ਕਲਰ ਰਹੇਗਾ ਮੈਜੈਂਟਾ। ਅਤੇ ਤੁਸੀਂ ਉਪਾਏ ਕੀ ਕਰਨਾ, 800 ਗ੍ਰਾਮ ਚਨੇ ਦੀ ਦਾਲ ਜੇ ਕਿਸੇ ਵੀ ਧਰਮ ਸਥਲ 'ਤੇ ਜਾ ਕੇ ਦੇ ਦਿੱਤੀ ਜਾਵੇ ਤਾਂ ਦਿਨ ਹੋਰ ਵੀ ਵਧੀਆ ਬਣ ਸਕਦਾ। ਹੁਣ ਸਮਾਂ ਹੋ ਚੱਲਿਆ ਤੁਹਾਡੇ ਕੋਲੋਂ ਇਜਾਜ਼ਤ ਲੈਣ ਦਾ, ਪਰ ਇਸ ਵਾਅਦੇ ਨਾਲ ਕਿ ਕੱਲ੍ਹ ਫਿਰ ਮੁਲਾਕਾਤ ਹੋਏਗੀ, ਫਿਰ ਗੱਲ ਕਰਾਂਗੇ ਆਪਾਂ ਦਿਨ ਦੇ ਰਾਸ਼ੀਫਲ ਅਤੇ ਪੰਚਾਂਗ ਦੀ। ਉਦੋਂ ਤਾਈਂ ਮੈਨੂੰ ਯਾਨੀ ਐਸਟ੍ਰੋਲੋਜਰ ਮਨੀਸ਼ਾ ਕੌਸ਼ਿਕ ਨੂੰ ਦਿਓ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ।